सारे नूं प्यार भरी सत श्री अकाल जी। तो अज आप पहुँचे जी गुरद्वारा नानक लांबा साहिब चुंग थांग विखे। तो इस गुरद्वारा साहब आप तीन तो चार दिन हो गए इतने रुके हुए हैं। रात को असी इतने स्टे करते जो असी लाचुंग वल गए सी उदों भी, तो जो असी लाचन वल गए सी उदों भी। तो इतने जोड़े बाबा जी ने सेवादार ने उन्होंने साड़ी बड़ी सहायता की सी। तो अज असी उन्होंने ही तुहानू इतिहास बारे इतों की जानकारी करवावांगे। तो बाबा जी मिलते हैं। वाहिगुरु जी अपना पत्थर साहब है। जो गुरु नानक देव जी ने अपनी तीसरी यात्रा शुरू की तो लेह लद्दाख तो होंगे बाबा जी तिब्बत गए थे। तिब्बत तो वापसी जो गुजरते ही इतने गुरु डोंगमार साहब होंगे वापसी बाबा जी इतने रुके थे, क्योंकि पहला गुरु डोंगमार साहब उत्थे जो बाबा जी आए थे तिब्बत तो उत्थे जो लोग से उन्होंने कहा बाबा जी सानू पानी पीने की बहुत दिक्कत होंगी है, तुम कृपा करो। तो बाबा जी को जी डांग सी वो बर्फ से मारी सी, क्योंकि उत्थे बर्फ बहुत पैंती है बिल्कुल। तो वो झील उत्थे हजे भी जमदी नहीं हैगी, उन्नी की जगह पर बाबा जी जिते डांग मारी सी पूरी झील जम जाती है, वो थोड़ी जगह जिते झील नहीं जमती है तो लोग उसे पानी पीते रहे। बॉर्डर से जिनी फोर्स हैगी सारा उस झील का पानी पीते। फिर गुरु नानक देव जी जो थले आए इतने आके वेखे बाबा जी ने बहुत चंगी जगह, तो गुरु नानक देव जी ने ना चंगी थान रखिया। इतने जो आए इतने एक राक्षस सीगा, उन्हें गुरु नानक देव जी ने वेख्या कि मेरे इलाके जो आके होर कोई बंदा इतने बैठा तो नाले बहुत सारे बंदे कट्ठे हुए, गुस्से जाके उन्हें पत्थर सुट्टा कि सारे मर जाएंगे। तो जो राक्षस ने पत्थर सुट्टिया तो गुरु नानक देव जी के छड़ी के सहारे ने पत्थर रुक गया से आके। तो जो गुरु नानक देव जी पत्थर के उत्ते चढ़न लगे तो पत्थर मोम बन गया से उत्ते, फिर बाबा जी ने पैर निशान है आज तुम दर्शन कराइए जी। ये पैर जोड़े है अपने गुरु नानक देव जी के वह गूठे का निशान है जी, ठीक है जी। वह भी उपर जो पैरों के निशान है ये राक्षस के अभी जो आवाले ने हाँ जी, ये व्डे पैरों के निशान है ये राक्षस के, एक इधरली साइड एक किधरली साइड। तो बाकी उपर बाबा जी बैठे ही जाके उत्ते भी काफ़ी जगह पैरों के निशाना की हैगी, बैठन की जगह हैगी बाबा जी की। तो फिर बाबा जी ना मरदाना जी भी सके, उन्होंने कहा बाबा जी मैंने प्यास लगी है तुम कृपा करो। तो बाबा जी ने कहा पत्थर के पिछों पानी पी गया, जो मरदाना जी घूम के गए तो पत्थर चो जल निकलता स पत्थर चो पानी निकलता सी। हाँ जी हाँ जी हाँ जी आज दर्शन गोल गोल घुमांदे ने, कहिंदे जिन्नी वारी गोल गोल घूमूंगा उन्नी वारी नाम जपे जांदा। एक गुरुद्वारा अपना बनाया सीगा 1968 दे विच, क्योंकि इत्थे जदों आर्मी चढ़ी सी उपर आर्मी ने ही स्टोरी पता लगी सी कि इत्थे गुरु नानक देव जी आए। जिहड़े पुराने बुजुर्ग लांबा सीगे बुद्धिस्ट सीगे उन्होंने फिर गुरु नानक कहा कि तुसी गुरुद्वारा साहब बनाओ, इत्थे तुहाडे सिखां दे पहले पासे गुरु नानक देव जी आए सीगे। ठीक है जी। इतों अपने जल निकलता जो मरदाना जी ने पानी पीता सी आके, ये पानी कदे खत्म नहीं आता, जे घट भी जाएगा फिर भर जूगा उन्हें, पर पत्थर च बाहर नहीं आता निकल के। तुम वेखो पत्थर तक कही पत्थर च बाहर नहीं आता पाया, चौथे मतलब पत्थर के अंदर ही रहा अंदर ही रहा। हाँ जी पर खत्म नहीं होता, खत्म नहीं होता। ठीक है जी। ये पत्थर पहला फिर मोम दा सीगा, ये जदों बाबा जी ने डांग दे सारे ने इनू रोकया उदों मोम बन गया सी पत्थर ये। ते फिर बाबा जी ने मतलब उस पहाड़ी तो हां जी हां जी ओ ऊपर पहाड़ी तो सुट्टया हैगा ओ वाली पहाड़ी तो। हां जी ठीक ते बने भी हमेशा इधर नहीं होंगे क्लॉकवाइज है ना जी।
ਇੱਥੇ ਜਿਹੜੇ ਬਾਬਾ ਜੀ ਬੁੱਧ ਵਾਲੇ ਆਉਂਦੇ ਉਹਨਾਂ ਨੇ ਕੋਈ ਇੱਥੇ ਮੰਦਰ ਬਣਾਇਆ ਹੋਇਆ ਆਪਦਾ? ਇਹ ਐਕਚੁਅਲੀ ਪਹਿਲਾਂ ਸਭ ਤੋਂ ਪਹਿਲਾਂ ਇਹੀ ਸੀਗੀ ਜਗ੍ਹਾ ਜਿੱਥੇ ਆਪਣੀ ਫੋਟੋ ਰੱਖ ਕੇ ਗੁਰੂ ਨਾਨਕ ਦੇਵ ਜੀ ਦੀ ਪੂਜਾ ਕਰਦੇ ਸੀਗੇ, ਇਹ ਵਾਲੀ ਸਥਾਨ। ਹਾਂਜੀ, ਸਭ ਤੋਂ ਪੁਰਾਣਾ ਇਹਨੂੰ ਗੁੰਪਾ ਕਹਿੰਦੇ, ਜਿੱਦਾਂ ਆਪਣੇ ਗੁਰਦੁਆਰਾ ਸਾਹਿਬ ਮੰਦਰ ਮਸਜਿਦ ਹੁੰਦੇ, ਬੁੱਧਿਸਟ ਦਾ ਗੁੰਪਾ ਹੁੰਦਾ ਹੈ। ਠੀਕ ਹੈ ਭਾਈ। ਇਹ ਇਹਨਾਂ ਨੇ ਆਪਣਾ ਗੁੰਪਾ ਬਣਾਇਆ ਸੀਗਾ, ਫਿਰ ਆਰਮੀ ਨੇ ਆ ਕੇ ਇੱਥੇ ਗੁਰਦੁਆਰਾ ਬਣਾਇਆ। ਆਰਮੀ ਨੂੰ ਦੱਸਿਆ ਇਹਨਾਂ ਨੇ ਕਿ ਤੁਹਾਡੇ ਸਿੱਖਾਂ ਦੇ ਪਹਿਲੇ ਪਾਸੇ ਹੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ, ਅਤੇ ਫਿਰ 17 ਸਾਮ ਰਾਈਫਲ ਦੇ ਸੂਬੇਦਾਰ ਮੇਜਰ ਗਿਆਨ ਸਿੰਘ ਭੁੱਲਰ ਸੀਗੇ, ਉਹਨਾਂ ਨੇ ਫਿਰ ਗੁਰਦੁਆਰਾ ਬਣਾਇਆ ਸੀਗਾ। ਜਿਹੜੇ ਲੋਕਲ MLA ਸੀਗੇ ਤਾਸੀ ਤਨਜਿੰਗ ਲਿਪਚਾ, ਨੌਰਥ ਸਿੱਕਮ ਦੇ ਫਸਟ MLA ਸੀਗੇ, ਉਹਨਾਂ ਨੇ ਜਗ੍ਹਾ ਦਿੱਤੀ ਸੀ ਕਿ ਤੁਸੀਂ ਗੁਰਦੁਆਰਾ ਸਾਹਿਬ ਬਣਾਓ, ਅਸੀਂ ਤੁਹਾਨੂੰ ਜਗ੍ਹਾ ਦੇਵਾਂਗੇ। ਨਾਲ ਜਿੰਨੇ ਵੀ ਗੁਰਦੁਆਰੇ ਘਰ ਹੈਗੇ ਲੋਕਾਂ ਦੇ, ਉਹਨਾਂ ਨੇ ਵੀ ਜਗ੍ਹਾ ਦਿੱਤੀ ਸੀ ਕਿ ਤੁਸੀਂ ਗੁਰਦੁਆਰਾ ਸਾਹਿਬ ਬਣਾਓ। ਫਿਰ ਗੁਰਦੁਆਰਾ ਪ੍ਰਕਾਸ਼ ਮਹਾਰਾਜ ਜੀ ਦਾ ਕੀਤਾ ਸੀਗਾ 1977 ਜੇ। ਠੀਕ ਹੈ। ਹਾਂਜੀ, ਇਹ ਆਪਣੀ ਧੋਨੇ ਵਾਲੀ ਪੈੜੀ ਹੈ ਜੀ। ਇੱਥੇ ਜਦੋਂ ਬਾਬਾ ਜੀ ਨੇ ਪਹਿਲਾਂ ਲੰਗਰ ਛਕਾਇਆ, ਬੇਨਤੀ ਕੀਤੀ ਬਾਬਾ ਜੀ ਇੱਥੇ ਕੋਈ ਫਸਲ ਨਹੀਂ ਹੁੰਦੀ, ਤੁਸੀਂ ਕਿਰਪਾ ਕਰੋ, ਅਤੇ ਬਾਬਾ ਜੀ ਜਿਹੜੇ ਥਾਲੀ 'ਚ ਚੌਲ ਸੀਗੇ ਉਹ ਇੱਥੇ ਸੁੱਟਦੇ ਸੀ, ਸਿਰਫ ਇਸ ਜਗ੍ਹਾ ਦੇ ਚੌਲ ਹੁੰਦੇ, ਬਾਕੀ ਹੋਰ ਕਿਤੇ ਨਹੀਂ ਹੁੰਦੇ ਸੀ ਚੌਲ। ਪੂਰੇ ਮਤਲਬ ਜਿਹੜਾ ਇਸ ਨੌਰਥ ਸਿੱਕਮ 'ਚ ਮੰਗਣ ਤੋਂ ਉੱਪਰ, ਮੰਗਣ ਤੋਂ ਉੱਪਰਲੀ ਸਾਈਡ। ਹਾਂਜੀ ਹਾਂਜੀ, ਅਸੀਂ ਸਿਰਫ ਇੱਥੇ ਚੌਲ ਚਾਵਲ ਦੀ ਖੇਤੀ ਹੁੰਦੀ ਹੈ ਅਤੇ ਹੋਰ ਕਿਤੇ ਨਹੀਂ, ਹੋਰ ਕਿਤੇ ਨਹੀਂ ਹੁੰਦੀ। ਜਿੰਨੇ ਵੀ ਚੋਂਗਥਾਂਗ ਦੇ ਨਾਲ ਪਿੰਡ ਹੈਗੇ, ਚੋਂਗਥਾਂਗ ਦੇ ਨਾਲ ਜਿੰਨੇ ਵੀ ਛੋਟੇ ਛੋਟੇ ਪਿੰਡ ਹੈ ਉਹ ਸਾਰੇ ਆਉਂਦੇ ਨੇ ਸੇਵਾ ਕਰਨ, ਅਤੇ ਵੱਢਣ ਦੇ ਟਾਈਮ 'ਤੇ ਵੀ ਉਹ ਫਿਰ ਥੋੜ੍ਹਾ ਥੋੜ੍ਹਾ ਪ੍ਰਸਾਦ ਦੇ ਤੌਰ 'ਤੇ ਲੈ ਕੇ ਜਾਂਦੇ। ਪਹਿਲਾਂ ਇੱਥੇ ਪੂਜਾ ਕਰਨਗੇ, ਪੂਜਾ ਕਰਨ ਤੋਂ ਬਾਅਦ ਫਿਰ ਗੁਰਦੁਆਰੇ ਥੋੜ੍ਹਾ ਚੜ੍ਹਾ ਕੇ ਫਿਰ ਸਾਰੇ ਆਪਣੇ ਘਰ ਲੈ ਜਾਂਦੇ ਨੇ। ਆਪਣੇ ਅੱਗੇ ਖੁੰਡੀ ਸਾਹਿਬ ਹੈ ਜੀ, ਅਤੇ ਜਿਹੜਾ ਬਾਬਾ ਜੀ ਆਹ ਸਥਾਨ ਬਣਿਆ ਹੈ, ਹਾਂਜੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਇਆ ਹੈ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਪਿੱਛੇ ਹੀ ਥੋੜ੍ਹੀ ਜਿਹੀ ਨਾ ਇੱਥੇ ਪੋਲੀਟਿਕਸ ਜ਼ਿਆਦਾ ਹੋ ਗਈ ਸੀਗੀ, ਕਿਉਂਕਿ ਇਹ ਜਗ੍ਹਾ ਸਾਰੀ ਆਪਣੇ ਗੁਰਦੁਆਰਾ ਸਾਹਿਬ ਦੇ ਨਾਂ ਸੀਗੀ। ਠੀਕ ਹੈ ਜੀ। ਅਤੇ ਇੱਕ SDM ਸੀਗਾ, ਉਹਨੇ ਆ ਕੇ ਇੱਥੇ ਪੰਗਾ ਪਾਇਆ ਸੀ ਜਗ੍ਹਾ ਦੇ ਲੈ ਕੇ, ਕਿਉਂਕਿ ਅੱਗੇ ਆਪਣੇ ਕਾਫੀ ਖੁੱਲ੍ਹੀ ਜਗ੍ਹਾ ਸੀ, ਐਂਟਰੀ ਇੱਧਰੋਂ ਹੀ ਹੁੰਦੀ ਸੀਗੀ ਪਹਿਲਾਂ, ਅਤੇ ਉਹਨੇ ਆ ਕੇ ਵੇਖਿਆ ਕਿ ਇੱਥੇ ਜਗ੍ਹਾ ਬਹੁਤ ਹੈ, ਇਹ ਸਾਰੀ ਕਬਜ਼ੇ 'ਚ ਕਰ ਲਈ ਸੀ ਆਪਣੇ SDM ਨੇ। ਠੀਕ ਹੈ। ਅਤੇ ਨਾਲ ਲੋਕਲ 2-4 ਪੋਲੀਟੀਸ਼ਨ ਸੀਗੇ ਉਹ ਵੀ ਨਾਲ ਰਲੇ ਹੋਏ ਸੀਗੇ, ਅਤੇ ਧੱਕੇ ਨਾਲ ਇੱਥੇ ਕਬਜ਼ਾ ਲਿਆ ਆਪਣੇ ਸਾਰਾ ਕੁਝ। ਰਸਤਾ ਇੱਥੋਂ ਹੁਣ ਬੰਦ ਹੋ ਗਿਆ ਆਪਣਾ, ਮੇਨ ਗੇਟ ਜਿਹੜਾ, ਮੇਨ ਗੇਟ ਇੱਧਰ ਦੀ ਸੀਗਾ ਆਪਣਾ, ਪਹਿਲਾਂ ਮੇਨ ਗੇਟ ਇੱਧਰ ਸੀ, ਹੁਣ ਆਪਣਾ ਜਿਹੜਾ ਦੂਸਰਾ ਉੱਧਰ ਦੀ ਸਾਈਡ। ਗੁਰਦੁਆਰਾ ਸਾਹਿਬ ਸੀਗਾ ਉੱਥੇ ਵੀ ਲੋਕਲ ਜਿਹੜੇ ਪਹਿਲਾਂ ਇੱਥੇ ਚੁੰਗਥਾਂਗ ਸਾਹਿਬ ਪੰਗਾ ਕੀਤਾ ਇਹਨਾਂ ਨੇ, ਉਸ ਤੋਂ ਬਾਅਦ ਗੁਰਡੋਂਗਮਰ ਸਾਹਿਬ ਜਾ ਕੇ ਫਿਰ ਪੰਗਾ ਕੀਤਾ ਇਹਨਾਂ ਨੇ। ਉੱਥੇ ਮਹਾਰਾਜ ਜੀ ਦਾ ਪ੍ਰਕਾਸ਼ ਲਿਆ ਕੇ ਇੱਥੇ ਟੇਬਲ 'ਤੇ ਰੱਖ ਕੇ ਚੱਲ ਗਏ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕੀਤਾ, ਜੇ ਤੁਸੀਂ ਕੁਝ ਬਿਲਡਿੰਗ ਬਣਾਉਣੀ ਸੀ ਜਾਂ ਕੋਈ ਹੋਰ ਕੰਮ ਕਰਨਾ ਸੀ ਸਾਨੂੰ ਦੱਸਣਾ ਸੀ, ਪਰ ਉਹ ਕਹਿੰਦੇ ਕਿ ਨਹੀਂ ਅਸੀਂ ਲਿਆਏ, ਪਰ ਅਸੀਂ ਉੱਥੇ ਹੋਰ ਬਿਲਡਿੰਗ ਵੱਡੀ ਬਣਾਵਾਂਗੇ, ਉਸ ਤੋਂ ਬਾਅਦ ਫਿਰ ਤੁਸੀਂ ਲਿਆਇਆ ਗੁਰੂ ਸਾਹਿਬ ਨੂੰ। 2-4 ਦਿਨ ਬਾਅਦ ਉਹ ਕਹਿੰਦੇ ਕਿ ਇੱਥੇ ਸਿੱਖਾਂ ਦਾ ਕੋਈ ਇਤਿਹਾਸ ਨਹੀਂ ਹੈਗਾ। ਅਤੇ ਬਾਬਾ ਜੀ ਜਿਹੜੀ ਮੰਨ ਲਓ ਇਹ ਹੁਣ ਘਟਨਾ ਘਟੀ ਹੈਗੀ ਆ, ਹਾਂਜੀ, ਇਹਦੇ ਵਾਸਤੇ ਜਿਵੇਂ ਮੰਨ ਲਓ ਆਪਣਾ ਪੰਜਾਬ ਦੇ ਵਿੱਚ ਸਿੱਖ ਧਰਮ ਦਾ ਬਹੁਤ ਮਤਲਬ ਵੱਡਾ ਯੋਗਦਾਨ ਹੈ ਪੰਜਾਬ ਤੋਂ ਚੱਲਦਾ, ਹਾਂਜੀ, ਅਤੇ ਪੰਜਾਬ ਵਾਲੀ ਮਤਲਬ ਉੱਧਰ ਦੀਆਂ ਕਮੇਟੀਆਂ ਕੋਈ ਸਾਥ ਦੇ ਰਹੀਆਂ ਜਾਂ ਨਹੀਂ ਨਾਲ ਚੱਲਦਾ? ਹਾਂਜੀ, ਆਪਣੇ ਵਕੀਲ ਆਉਂਦੇ ਨੇ, ਆਪਣੇ ਸ਼੍ਰੋਮਣੀ ਕਮੇਟੀ ਦੇ ਵਕੀਲ ਹੈਗੇ, ਬਾਕੀ ਆਪਣੇ ਦਿੱਲੀ ਬੰਗਲਾ ਸਾਹਿਬ ਕਾਰ ਸੇਵਾ ਦੇ ਬਾਬਾ ਜੀ ਜੁੜੇ ਨੇ ਜਿਹੜਾ ਕੋਰਟ ਕੇਸ ਦੇ ਲੜ ਰਹੇ ਨੇ। ਹਾਂਜੀ, ਮੇਨ ਜਿਹੜਾ ਇੱਧਰਲੇ ਬੰਨੇ ਹੋ ਅੰਦਰ ਜਾਣ ਵਾਸਤੇ ਆ ਸਾਹਮਣੇ ਹੁਣ ਜਿਹੜਾ ਬੰਦ ਕਰ ਦਿੱਤਾ। ਹਾਂਜੀ, ਆਹ ਉਸ ਤੋਂ ਮੇਨ ਐਂਟਰੀ ਸੀਗੀ ਆਪਣੀ, ਇਹ ਸਾਰੀ ਇੱਥੇ ਮੇਨ ਗੇਟ ਸੀਗਾ, ਇਹ ਸਾਰਾ ਕੁਝ ਬੰਦ ਕਰ ਦਿੱਤਾ ਇਹਨਾਂ ਨੇ, ਇਹ ਕੰਧ ਹੋ ਗਈ ਹੁਣ ਇੱਥੇ। ਅਤੇ ਹੁਣ ਆਪਾਂ ਬੈਕ ਸਾਈਡ ਤੋਂ ਹੀ ਸੰਗਤ ਜਿਹੜੀ ਆਉਂਦੀ ਹੈ? ਹਾਂਜੀ, ਉੱਥੇ ਪਾਰਕਿੰਗ 'ਚੋਂ ਹੀ ਐਂਟਰੀ ਕਰਦੀ ਹੈ ਉੱਪਰ ਨੂੰ। ਠੀਕ ਹੈ। ਅਤੇ ਦੂਸਰਾ ਤੁਸੀਂ ਦੱਸਿਆ ਖੁੰਡੀ ਸਾਹਿਬ ਨਾ ਜੀ? ਹਾਂਜੀ, ਇਹ ਆਪਣੇ ਆਹ ਸਾਹਮਣੇ ਪੌੜੀਆਂ ਸੀਗੀ, ਸਾਰੇ ਵਾਸ ਵਾਸਨ ਸੀਗਾ, ਇੱਥੋਂ ਉੱਪਰ ਜਾਣ ਬੰਦ ਹੋ ਗਿਆ ਆਪਣਾ। ਜੀ ਜੀ ਜੀ, ਹੁਣ ਇੱਧਰ ਦੀ ਐਂਟਰੀ ਬਣਾਈ ਹੈ ਥੱਲੇ ਪਾਰਕਿੰਗ ਦੇ ਉੱਪਰ ਨੂੰ, ਇਹ ਸਰਾਂ ਬਣਾਈ ਹੋਈ ਹੈ ਜੋ ਯਾਤਰੀਆਂ ਦੇ ਵਾਸਤੇ। ਹਾਂਜੀ ਹਾਂਜੀ, ਆਪਣੇ ਜਿਵੇਂ ਇੱਥੇ ਹੀ ਆਪਾਂ ਰੁਕੇ ਹੋਏ ਸੀਗੇ, ਰਾਜੇ ਜਾਂ ਹੋਰ ਕੋਈ ਸੰਗਤ ਆਉਂਦੀਆਂ ਨੇ ਜੀ, ਉਹਨਾਂ ਲਈ ਇੱਧਰ ਵੀ ਰੂਮ ਹੈਗੇ, ਥੱਲੇ ਵੀ ਹੈਗੇ, ਉੱਪਰ 2 ਹਾਲ ਵੀ ਬਣਾਏ ਆਪਾਂ, ਇਹ ਲੰਗਰ ਹਾਲ ਇੱਥੇ, ਇਹ ਆਪਣਾ ਲੰਗਰ ਹਾਲ ਹੈ। ਇਹ ਜਿੰਨੇ ਵੀ ਆਰਮੀ ਦੇ ਇੱਥੇ ਪੱਥਰ ਲੱਗੇ, ਜਿਹੜੀ ਯੂਨਿਟਾਂ ਇੱਥੇ ਆਉਂਦੀਆਂ ਨੇ ਸੇਵਾ ਕਰਦੇ ਗੁਰੂ ਘਰ, ਉਹਨਾਂ ਦੇ ਯੂਨਿਟ ਦੇ ਨਾਂ ਦੇ ਪੱਥਰ ਲੱਗੇ, ਪੱਥਰ ਲਾਏ ਜਿੰਨੀਆਂ ਵੀ ਯੂਨਿਟਾਂ ਇੱਥੇ ਆਉਂਦੀਆਂ ਉਹਨਾਂ ਵਾਸਤੇ ਲੱਗੇ। ਹਾਂਜੀ, ਅਤੇ ਪੁਰਾਣੀ ਜੋ ਮੈਨੂੰ ਲੱਗਦਾ ਸਭ ਤੋਂ ਪੁਰਾਣੇ ਲੱਗੇ ਹੋਏ ਨਾ ਇਹ ਵਾਲੇ। ਸਭ ਤੋਂ ਪੁਰਾਣਾ ਪੱਥਰ ਇਹ ਆਪਣਾ 1977 ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜੀ। ਜੀ, ਇਹ ਸਭ ਤੋਂ ਪੁਰਾਣਾ ਇਹ ਵਾਲਾ ਪਹਿਲਾਂ? ਹਾਂਜੀ ਹਾਂਜੀ, ਸਭ ਤੋਂ ਪੁਰਾਣਾ ਪ੍ਰਕਾਸ਼ ਕੀਤਾ ਸੀ, ਲੋਕਲ ਕੀ ਸੀਗੇ ਜਿਹੜੇ ਇਹਨਾਂ ਨੇ ਗੁਰਦੁਆਰੇ ਸੇਵਾ ਸੇਵਾ ਕੀਤੀ ਸੀਗੀ, ਲੋਕਲ ਪਬਲਿਕ ਉਹਨਾਂ ਦਾ ਵੀ ਸਾਥ ਮਿਲਿਆ। ਹਾਂਜੀ ਹਾਂਜੀ,
ਹੁਣ ਤਾਂ ਪੋਲੀਟਿਕਸ ਬਹੁਤ ਜ਼ਿਆਦਾ ਹੈ ਜੀ। ਇਹ ਦਰਖਤ ਆਪਣੇ ਬਾਬੇ ਦੀ ਖੁੰਡੀ ਹੈ, ਇੱਥੋਂ ਜਦੋਂ ਬਾਬੇ ਜਾਣ ਲੱਗੇ ਸੀਗੇ ਤੇ ਜਿਹੜੇ ਪਿੰਡ ਵਾਲੇ ਉਹਨਾਂ ਨੇ ਕਿਹਾ ਬਾਬੇ ਆਪਣੀ ਕੋਈ ਨਿਸ਼ਾਨੀ ਇੱਥੇ ਛੱਡ ਕੇ ਜਾਓ ਜਿਹਦੀ ਕੋਈ ਯਾਦਗਾਰ ਰਹੂਗੀ, ਤੇ ਉਹਨਾਂ ਕੋਲ ਜਿਹੜੀ ਖੁੰਡੀ ਸੀ ਬਾਬਾ ਜੀ ਦੀ ਉਹ ਇੱਥੇ ਗੜਤੀ ਸੀਗੀ, ਇਹ ਫਿਰ ਉਹਦਾ ਦਰਖਤ ਬਣ ਗਿਆ ਸੀ। ਇਹ ਸਿੱਕਮ 'ਚ ਸਿਰਫ ਇਕੱਲਾ ਹੀ ਇੱਕ ਦਰਖਤ ਹੈ ਇਸ ਮੁੱਲ ਜਿਹੜਾ ਇਹ ਦਰਖਤ ਹੈਗਾ, ਇਸ ਤਰ੍ਹਾਂ ਦਾ ਹੋਰ ਕੋਈ ਦਰਖਤ? ਇਸ ਤਰ੍ਹਾਂ ਦਾ ਦਰਖਤ ਸਿੱਕਮ ਦੇ ਦੂਜੀ ਸਾਈਡ ਹੁੰਦੇ ਨੇ ਪਰ ਉਹ ਸਿੱਧੇ ਜਾਂਦੇ। ਠੀਕ ਹੈ ਜੀ, ਹਾਂਜੀ। ਪਰ ਇਹਦੇ ਟਾਣੇ ਵੀ ਥੱਲੇ ਨੂੰ ਆ ਰਹੇ ਨੇ, ਇਹਦੇ ਟਾਣੇ ਥੱਲੇ ਨੂੰ ਆ ਰਹੇ, ਇਕੱਲਾ ਹੀ ਇੱਥੇ। ਤੇ ਬਾਬਾ ਜੀ ਮਤਲਬ ਇੱਥੋਂ ਸਟਾਰਟ ਹੈ ਜਾਂ ਥੱਲੋਂ? ਮਤਲਬ ਇਹ ਜਿਵੇਂ ਪਹਿਲੀ ਮੰਜ਼ਰ ਹੈ ਨਾ ਗੁਰਦੁਆਰਾ ਸਾਹਿਬ, ਇਧਰਲੀ ਸਾਈਡ ਤੋਂ ਸਟਾਰਟ ਕਰਨਾ। ਅੱਛਾ, ਇਧਰਲੀ ਸਾਈਡ ਤੋਂ, ਠੀਕ ਹੈ ਜੀ। ਇੱਧਰੋਂ ਆ ਗਿਆ, ਹਾਂਜੀ। ਇਹਨੂੰ ਮਤਲਬ ਕੋਈ ਜੜਾਂ ਫਲ ਵਗੈਰਾ ਲੱਗਦਾ ਜਾਂ ਫੁੱਲ? ਨਹੀਂ, ਫੁੱਲ ਲੱਗਦੇ ਇਹਨੂੰ ਚਿੱਟੇ। ਤੇ ਕਿੰਨਾ ਕੋਈ ਪੁਰਾਣਾ ਮਤਲਬ ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ ਹੀ ਹੈ? ਹਾਂਜੀ ਹਾਂਜੀ ਹਾਂਜੀ, ਬਹੁਤ ਪੁਰਾਣਾ ਹੈ। ਜਿਹੜੇ ਇੱਥੋਂ ਦੇ ਮੇਨ ਇੰਚਾਰਜ ਨੇ ਉਹ ਬਾਬਾ ਜੀ, ਇਹ ਆਪਣੇ ਕਾਰ ਸੇਵਾ ਦੇ ਬਾਬਾ ਜੀ, ਜਿਹੜੇ ਇੱਥੋਂ ਮੇਨ ਇੰਚਾਰਜ ਨੇ। ਬਸ ਠੀਕ ਹੈ ਜੀ। ਇੱਥੇ ਆਪਣਾ ਇਤਿਹਾਸ ਬੋਰਡ ਲੱਗੇ ਹੋਏ ਨੇ ਪੰਜਾਬੀ ਹਿੰਦੀ ਅੰਗਰੇਜ਼ੀ ਦੇ ਵਿੱਚ, ਜਿਵੇਂ ਕਈ ਆਰਮੀ ਅਫਸਰ ਆਉਂਦੇ ਨੇ ਜਾਂ ਹੋਰ ਕੋਈ ਸੰਗਤ ਆਉਂਦੀ ਆ ਜਾਂ ਹੋਰ ਕਈ ਆਪਣੇ ਜਿਹੜੇ ਦੂਜੇ ਧਰਮ ਦੇ ਬੰਦੇ ਇਤਿਹਾਸ ਵਗੈਰਾ ਪੜ੍ਹ ਸਕਦੇ, ਤਾਂ ਆਪਾਂ ਤਿੰਨੋਂ ਲੈਂਗੁਏਜ ਦੇ ਵਿੱਚ ਇੱਥੇ ਬੋਰਡ ਲਾਏ ਗਏ। ਠੀਕ ਹੈ ਜੀ। ਇੰਗਲਿਸ਼ ਦੇ ਵਿੱਚ ਹਿਸਟਰੀ ਲਾਈ ਆਪਣੇ ਗੁਰਦੁਆਰਾ ਚੁੰਮਕਾ ਸਾਹਿਬ ਦੀ ਨਾਨਕ ਲਾਮਾ, ਇਹ ਵੀ ਹਿੰਦੀ 'ਚ, ਇਹ ਆਪਣਾ ਪੰਜਾਬੀ। ਠੀਕ ਹੈ। ਅਤੇ ਬਾਬਾ ਜੀ ਆਹ ਜਿਵੇਂ ਆਪਾਂ ਜਿਵੇਂ ਸਾਨੂੰ ਵੀ ਥੋੜ੍ਹੀ ਦਿੱਕਤ ਆਈ ਗਈ ਸੀ ਉੱਥੇ ਗੁਰੂ ਡਾਂਗ ਮਾਰਨ, ਮਤਲਬ ਇੱਥੇ ਰੁਕ ਹੀ ਜਾਵੇ ਨਾ ਬੰਦਾ ਸਹੀ ਰਹਿੰਦਾ? ਫਲਾਈਟ 'ਤੇ ਵੀ ਆਉਂਦੀਆਂ ਨੇ, ਟ੍ਰੇਨਾਂ 'ਤੇ, ਸਿਲੀਗੁੜੀ ਗੁਰਦੁਆਰਾ ਸਿੰਘ ਸਭਾ ਉੱਥੇ ਰੁਕ ਸਕਦੀਆਂ ਰਾਤ। ਠੀਕ ਹੈ ਜੀ। ਉਸ ਤੋਂ ਬਾਅਦ ਰਾਤ ਸਿਲੀਗੁੜੀ ਰੁਕਣ ਤੋਂ ਬਾਅਦ ਸਿੱਧਾ ਚੌਂਗਥਾਂਗ ਨੂੰ ਗੱਡੀਆਂ ਚੱਲਦੀਆਂ, ਬੱਸ ਵੀ ਚੱਲਦੀ, ਲੋਕਲ ਟੈਕਸੀਆਂ ਵੀ ਚੱਲਦੀਆਂ ਨੇ। ਠੀਕ ਹੈ। ਸਵੇਰੇ 7:30-8 ਵਜੇ 9 ਵਜੇ ਤੱਕ ਲਾਸਟ ਟਾਈਮ ਹੁੰਦਾ ਜਿਹੜੀ ਸਿਲੀਗੁੜੀ ਦੀ ਗੱਡੀਆਂ ਨਿਕਲਦੀਆਂ ਨੇ। ਠੀਕ ਹੈ। ਸਿੱਧਾ ਚੌਂਗਥਾਂਗ ਗੁਰਦੁਆਰਾ ਸਾਹਿਬ ਆਉਂਦੀਆਂ ਨੇ ਅਤੇ ਇੱਥੇ ਰਹਿ ਕੇ ਰਾਤ ਨੂੰ ਸਵੇਰੇ ਗੁਰੂ ਡਾਂਗ ਮਾਰ ਸਾਹਿਬ ਜਾ ਸਕਦੇ ਹਾਂ। ਮਤਲਬ ਇਸ ਸਥਾਨ 'ਤੇ ਰੁਕ ਕੇ? ਇਸ ਸਥਾਨ 'ਤੇ ਰੁਕ ਕੇ ਗੁਰੂ ਡਾਂਗ ਮਾਰ। ਹਾਂਜੀ ਹਾਂਜੀ। ਜੇ ਮੰਨ ਲਓ ਤੁਸੀਂ ਬਾਈ ਚਾਂਸ ਆਪਣੀ ਪਰਸਨਲ ਗੱਡੀ ਲੈ ਕੇ ਆਓਗੇ ਫਿਰ ਗੁਰੂ ਡਾਂਗ ਮਾਰ ਸਾਹਿਬ, ਤਾਂ ਰਾਤ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਰੁਕਣਾ ਹੀ ਪੈਣਾ, ਡਾਇਰੈਕਟਲੀ ਚੁੰਗ ਗੁਰੂ ਡਾਂਗ ਮਾਰ ਸਾਹਿਬ ਨਹੀਂ ਜਾ ਸਕਦੇ। ਜੇ ਤੁਸੀਂ ਸੇਰ ਗੱਡੀ ਕਰਕੇ ਆਓਗੇ ਸਿਲੀਗੁੜੀ ਤੋਂ ਚੌਂਗਥਾਂਗ, ਤਾਂ ਫਿਰ ਤੁਹਾਨੂੰ ਇੱਥੋਂ ਕੋਈ ਗੱਡੀ ਰੈਂਟ 'ਤੇ ਲੈਣੀ ਪੈਣੀ ਗੁਰੂ ਡਾਂਗ ਮਾਰ ਸਾਹਿਬ ਲਈ, ਕਿਉਂਕਿ ਗੁਰੂ ਡਾਂਗ ਮਾਰ ਸਾਹਿਬ ਜਿਹੜੀ ਗੱਡੀਆਂ ਜਾਂਦੀਆਂ ਉਹ ਸਿਰਫ ਰੈਂਟ 'ਤੇ ਹੀ ਜਾਂਦੀਆਂ, ਸੇਰਿੰਗ ਗੱਡੀ ਕੋਈ ਨਹੀਂ ਜਾਂਦੀ ਹੈ। ਠੀਕ ਹੈ ਜੀ। ਹਾਂਜੀ। ਮਤਲਬ ਮੇਨ ਸਥਾਨ ਇੱਥੇ, ਇੱਥੇ ਰੁਕਣ ਦੇ ਵਿੱਚ ਨਾਲੇ ਤਾਂ ਆਪਾਂ ਨੂੰ ਰਹਿਣ 'ਤੇ ਵੀ ਕੋਈ ਦਿੱਕਤ ਨਹੀਂ ਆਊਗੀ, ਨਾਲੇ ਆਪਣਾ ਜਿਹੜਾ ਸਫ਼ਰ ਹੈ ਉਹ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਅਤੇ ਸੌਖੇ ਤਰੀਕੇ ਨਾਲ ਆਪਾਂ ਜਾ ਸਕਦੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੂਰੀ ਜਾਣਕਾਰੀ ਦਿੱਤੀ ਸੀ ਆਪਾਂ ਨੂੰ, ਤੇ ਇਧਰਲੀ ਵਾਲੀ ਸਾਈਡ ਗੁਰਦੁਆਰਾ ਸਾਹਿਬ ਜੋ ਬਣੇ ਹੋਏ ਨੇ। ਪਹਿਲਾਂ ਰਾਸਤਾ ਬਾਬਾ ਜੀ ਨੇ ਦੱਸਿਆ ਸੀ, ਇਹ ਵਾਲਾ ਰਾਸਤਾ ਸੀ, ਉੱਥੋਂ ਹੁੰਦੇ ਹੋਏ ਇੱਥੇ ਆਉਂਦੇ ਸੀ, ਪਰ ਹੁਣ ਇਹ ਜਿਹੜਾ ਗੁੰਪਾ ਬਣਿਆ ਹੋਇਆ ਇਸ ਦੇ ਕਾਰਨ ਤੇ ਆਪਣਾ ਰਾਸਤਾ ਜਿਹੜਾ ਹੈਗਾ ਇੱਥੋਂ ਬਦਲ ਕੇ ਇੱਧਰ ਵਾਲੀ ਸਾਈਡ ਤੱਕ ਕਰ ਦਿੱਤਾ ਗਿਆ ਹੈ। ਹੈਲੋ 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 ਹੈਲੋ, ਕਿਵੇਂ ਹੋ? ਠੀਕ ਹੈ। ਇੱਥੇ ਆਪਾਂ ਨੂੰ ਰਹਿਣ ਲਈ ਰੂਮ ਮਿਲ ਜਾਂਦੇ ਆ, ਮਤਲਬ ਜਿੱਦਾਂ ਸਰਾਂ ਬਣੀਆਂ ਹੁੰਦੀਆਂ, ਤੁਹਾਨੂੰ ਆਪਣਾ ਰੂਮ ਵੈਸੇ ਤੁਸੀਂ ਦੇਖਿਆ ਹੀ ਹੋਣਾ ਪਿਛਲੀਆਂ ਵੀਡੀਓ ਵਿੱਚ, ਅਤੇ ਬਾਕੀ ਹੁਣ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਾਂ ਨੂੰ ਕਮਰਾ ਮਿਲਿਆ ਹੋਇਆ ਸੀਗਾ ਜੀ, ਅਤੇ ਹੁਣ ਆਪਾਂ ਇਸ ਕਮਰੇ ਦੀ ਸਫਾਈ ਕਰਕੇ ਅਤੇ ਉਸ ਤੋਂ ਬਾਅਦ ਆਪਣਾ ਜਿੱਧਰ ਨੂੰ ਆਪਾਂ ਜਾਣਾ ਸਿਲੀਗੁੜੀ ਵੱਲ ਸਾਈਡ ਨੂੰ, ਅਤੇ ਉੱਧਰ ਨੂੰ ਚੱਲਦੇ ਹਾਂ। ਅਤੇ ਹੁਣ ਆਪਾਂ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ, ਅਤੇ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰੇ ਕਰਦੇ ਰਹੋ।